ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਨਿਊਜ਼। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਖਾਸ ਸੁਰਖੀਆਂ ਵੱਲ। ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਵੇਂ ਸਾਲ ਦਾ ਉਤਸ਼ਾਹ, ਸ਼ਾਨਦਾਰ ਆਤਿਸ਼ਬਾਜ਼ੀ ਦਰਮਿਆਨ ਨਵੇਂ ਸਾਲ 2023 ਦਾ ਹੋਇਆ ਆਗਾਜ਼। ਬ੍ਰਿਸਬੇਨ ਵਿਖੇ ਦੇਖਣ ਨੂੰ ਮਿਲਿਆ ਮਨਮੋਹਨੀ ਤੇ ਦਿਲਕਸ਼ ਨਜ਼ਾਰਾ। चीन ने अमरीका के लिए अपने राजदूत चीन गांग नू नवे विदेश मंत्री किता नियुक्त। चीन गांग बने देश के डिप्लोमेट। कैनेडा ते आस्ट्रेलिया ने चीन तो आने वाले यात्रियों के लिए जारी किए निर्देश। फ्लाइट च सवार होने तो पहला पेश करनी होगी कोविड टेस्ट रिपोर्ट। ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਵੇਂ ਸਾਲ ਦਾ ਸਵਾਗਤ ਬਹੁਤ ਹੀ ਉਤਸ਼ਾਹ, ਜੋਸ਼ੋ ਖਰੋਸ਼ ਤੇ ਨਵੀਆਂ ਉਮੰਗਾਂ ਦੇ ਨਾਲ ਕੀਤਾ ਗਿਆ। ਰਾਤ 12 ਵਜੇ ਸਾਰੇ ਆਸਟ੍ਰੇਲੀਆ ਦੇ ਪ੍ਰਮੁੱਖ ਸ਼ਹਿਰ ਸਿਡਨੀ, ਮੈਲਬੌਰਨ, ਪਰਥ, ਐਡੀਲੇਡ, ਗੋਲਡ ਕੋਸਟ ਤੇ ਬ੍ਰਿਸਬੇਨ ਦੇ ਵਿਖੇ ਬਹੁਤ ਹੀ ਮਨਮੋਹਨੀ ਤੇ ਦਿਲਕਸ਼ ਆਤਿਸ਼ਬਾਜ਼ੀ ਕੀਤੀ ਗਈ। क्यूंसलैंड ਦੇ ਸ਼ਹਿਰ ਬ੍ਰਿਸਬੇਨ ਸਿਟੀ ਸਾਊਥ ਬੈਂਕ ਵਿਖੇ ਵੀ ਬੀਤੇ ਸਾਲ ਨੂੰ ਅਲਵਿਦਾ ਕਹਿਣ ਤੇ ਨਵੇਂ ਸਾਲ ਦੇ ਸਵਾਗਤ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਵੇਰ ਤੋਂ ਹੀ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ, ਜੋ ਦੇਰ ਰਾਤ ਤੱਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਦੇ ਲਈ ਰੁਕੇ ਰਹੇ। चीन ने अमरीका दे विच अपने राजदूत चीन गांग नू नवे विदेश मंत्री नियुक्त किया है, जो कि वांग यी दी जगह लैणगे। मौजूदा विदेश मंत्री वांग यी नू सत्ताधारी कम्युनिस्ट पार्टी के सियासी ब्यूरो दे विच तरक्की दी गई है ते ओह देश के चोटी के डिप्लोमैट बन गए ने। ब्यूरो नीतिगत मामलों दे विच पार्टी की सिखर संस्था है। अजे यह स्पष्ट नहीं है कि चीन यह अहुदा कदों संभालणगे। कैनेडा ते आस्ट्रेलिया ने तेजी दे नाल वध रहे कोविड-19 के मामलों के विचकार चीन तो आने वाले यात्रियों के लिए लाजमी कोविड टेस्टिंग का ऐलान कर दिता है। चीन, हांगकांग और मकाओ तो आने वाले यात्रियों को कैनेडा के लिए फ्लाइट के सफार होने तो पहला 2 दिन तो वध पुरानी कोविड टेस्ट रिपोर्ट पेश करनी पवेगी। यात्रियों को इस रिपोर्ट तो बाद ही जहाज उत्ते चढ़न की इजाजत दी जाएगी कि वह कोरोना वायरस नाल संक्रमित नहीं ने। शनिवार को जारी एक सरकारी बयान के अनुसार चीन, हांगकांग और मकाओ तो आने वाले 2 साल या इस तो वध उम्र के सारे यात्रियों के लिए 5 जनवरी तो रवानगी तो पहला कोविड टेस्ट की नकारात्मक रिपोर्ट पेश करना लाजमी होगा। खालसा पंथ के सिरजनहार दसम पिता श्री गुरु गोबिंद सिंह जी का प्रकाश पुरब बीते दिन जिथे पूरी दुनिया भर दे विच उत्साह दे नाल मनाया गया, उत्थे ही ब्रैम्पटन के गुरु घरां दे विच भी इस मौके खास समागमां दा आयोजन किया गया ते इस मौके ते खूब रौनकां लगियां ते वड्डी गिनती दे विच संगतां ने गुरुद्वारा साहिब विखे पहुंच के दर्शन कीते, गुरदानी कीर्तन दा स्वरण कीता। गुरपुरब नूं समर्पित श्री अखंड पाठ साहिब दे भोग पाए गए और विशेष कीर्तन दरबार का आयोजन किया गया। गुरु घर के सेवादार भाई बलकार सिंह ने श्री गुरु गोबिंद सिंह जी के अदुੱਤੀ कुर्बानी नूं याद करदे होए कहा कि जुल्म खिलाफ पूरे परिवार नूं कुर्बान करन दी मिसाल पूरी दुनिया के इतिहास दे विच नहीं मिलती। गुरु गोबिंद सिंह जी का गुर प्रकाश पुरब है, ਉਹਦੀ खुशी ਦੇ ਵਿੱਚ ਅਸੀਂ ਵੀ ਦਰਸ਼ਨ ਕਰਨ ਆਏ ਆ ਤੇ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ। ਗੁਰਪੁਰਬ ਦੀ ਸਭ ਨੂੰ ਵਧਾਈ ਹੋਵੇ ਬਹੁਤ-ਬਹੁਤ। 10ਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਣ ਕੇ ਪੰਥ ਦੀ ਸਾਜਨਾ ਕਰਨੀ, ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣੀ ਤੇ ਜ਼ੁਲਮ ਦੇ ਨਾਲ ਲੜਨਾ ਤੇ ਸੱਚ ਦੇ ਨਾਲ ਖੜਨਾ। ਜ਼ੁਲਮ ਦੇ ਨਾਲ ਲੜਨਾ, ਸੱਚ ਦੇ ਨਾਲ ਖੜਨਾ, ਮਜ਼ਲੂਮਾਂ ਦੀ ਰਾਖੀ ਕਰਨੀ ਤੇ ਲੋੜਵੰਦਾਂ ਦੀ ਸੇਵਾ ਕਰਨੀ। ਇਹ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਣ ਕੇ ਦੁਨੀਆ ਨੂੰ ਸਿਖਾਇਆ। ਇੱਕ ਦੁਨੀਆ ਤੇ ਪਕੰਬਰ ਆਏ ਨੇ, ਪਰ ਪਹਿਲਾ ਪਕੰਬਰ ਹੈ ਜਿਹਨੇ ਸਰਬੰਸ ਦਾਨ ਹੀ ਵਾਰ ਦਿੱਤਾ। ਦੁਨੀਆ ਪੈਸੇ ਵਾਰਦੀ, ਧਨ ਵਾਰਦੀ, ਸੋਇਨਾ ਵਾਰਦੀ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣਾ ਪਰਿਵਾਰ ਵਾਰਤਾ। ਦੇਸ਼ ਲਈ, ਕੌਮ ਲਈ ਇਸ ਮਜ਼ਲੂਮਾਂ ਦੀ ਰਾਖੀ ਕਰਦੇ ਹੋਏ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਭ ਕੁਝ ਵਾਰ ਦਿੱਤਾ। ਅੱਜ ਦੀ ਸੁਸਾਇਟੀ ਨੇ ਸਾਨੂੰ ਬੜਾ ਜਿਹੜਾ ਨਾ ਇੰਡੀਵਿਜੂਅਲ ਕਰ ਦਿੱਤਾ। ਹਰ ਬੰਦਾ ਆਪਣੇ ਪੱਖ ਨਾਲ ਜਿਹੜਾ ਵਾ ਉਹ ਹੋ ਕੇ ਸੋਚਦਾ ਵਾ। ਸੁਸਾਇਟੀ ਬਾਰੇ, ਸਮਾਜ ਬਾਰੇ ਕੋਈ ਨਹੀਂ ਸੋਚਦਾ। ਅਗਰ ਜਦੋਂ ਅਸੀਂ ਸਾਰਿਆਂ ਨੂੰ ਆਪਣਾ ਪਰਿਵਾਰ ਸਮਝ ਕੇ ਵੇਖਾਂਗੇ ਤੇ ਫਿਰ ਉਹ ਜ਼ੁਲਮ ਦੇ ਖਿਲਾਫ ਉਠਾਂਗੇ ਵੀ ਤੇ ਬੋਲਾਂਗੇ ਵੀ, ਔਰ ਸਭ ਨੂੰ ਕਰਨਾ ਵੀ ਚਾਹੀਦਾ। ਜੋ ਕੁਛ ਕਲਗੀਧਰ ਦਸ਼ਮੇਸ਼ ਪਿਤਾ ਨੇ ਕੀਤਾ ਹੈ ਉਹ ਕੋਈ ਨਾ ਕਿਸੇ ਨੇ ਪਹਿਲਾਂ ਕੀਤਾ, ਨਾ ਕਿਸੇ ਨੇ ਅੱਗੇ ਨੂੰ ਵੀ ਕੋਈ ਕਰ ਨਹੀਂ ਸਕਦਾ। ਬਿਆਨ ਨਹੀਂ ਕਿ ਲਫ਼ਜ਼ਾਂ ਵਿੱਚ ਨਹੀਂ ਦੱਸਿਆ ਜਾ ਸਕਦਾ ਕਿ ਉਹਨਾਂ ਨੇ ਕੀ ਪਰਉਪਕਾਰ ਕੀਤੇ ਨੇ। ਇੱਕ ਮੇਰੇ ਲਈ ਜਾਂ ਤੁਹਾਡੇ ਲਈ ਨਹੀਂ, ਸਾਰੀ ਹਿਊਮੈਨਿਟੀ।
ਓਟਾਵਾ ਦੇ ਵਿੱਚ ਗਵਰਨਰ ਜਨਰਲ ਮੈਰੀ ਸਾਈਮਨ ਨੇ ਕੈਨੇਡੀਅਨਾਂ ਨੂੰ ਨਵੇਂ ਸਾਲ ਦਾ ਸੰਦੇਸ਼ ਦਿੱਤਾ ਹੈ। ਮੈਰੀ ਸਾਈਮਨ ਦੇ ਵੱਲੋਂ ਪਿਛਲੇ ਸਾਲ ਦੀਆਂ ਕੁਝ ਘਟਨਾਵਾਂ ਉੱਤੇ ਵੀ ਚਰਚਾ ਕੀਤੀ ਗਈ ਹੈ, ਜਿਸ ਦੇ ਵਿੱਚ ਮਹਾਰਾਣੀ ਐਲਿਜ਼ਾਬੈਥ ਦੀ ਮੌਤ, ਜਲਵਾਯੂ ਆਫਤਾਂ ਜਿਨ੍ਹਾਂ ਨੇ ਭਾਈਚਾਰਿਆਂ ਨੂੰ ਤਬਾਹ ਕਰ ਦਿੱਤਾ ਹੈ ਅਤੇ ਸਾਬਕਾ ਰਿਹਾਇਸ਼ੀ ਸਕੂਲ ਸਾਈਟਾਂ ਉੱਤੇ ਹੋਰ ਅਨਿਸ਼ਚਿਤ ਖਬਰਾਂ ਦਾ ਪਤਾ ਲਗਾਉਣ ਦਾ ਸਦਮਾ ਸ਼ਾਮਲ ਹੈ। ਗਵਰਨਰ ਜਨਰਲ ਦੇ ਵੱਲੋਂ ਕੈਨੇਡੀਅਨ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ ਤੇ ਇੱਕ ਹੋਰ समावेशी देश बनाने की गल आखी गई है। There are places in Canada, north of the Arctic Circle, where darkness has settled for the winter. For weeks and months on end, the sun does not rise. But winter doesn't stop life. Now is the time to tell stories, to rejuvenate and to move forward together, to keep going. And I have seen light during this difficult and monumental year gone by. It was a year of change, of facing hard truths. It was the year of Queen Elizabeth II's passing. It was a year that brought us together to face devastating climate disasters, community-shattering attacks, and the pain and trauma of children's unmarked graves at residential school sites. It was a year of reconciling the past and the present with the promise of the future. We can build a more inclusive country. We can talk to each other to better understand each other and respect our different views. We can improve the lives of others by being generous, innovative, thoughtful, and courteous. We can renew our relationship with Indigenous peoples and with the land. As this year ends, I encourage you to reach out to our friends and neighbors, to tell our own stories, dreams, and plans for our future, full of hope, full of light. रूढ़ीवादी लीडर पियरे पॉइलीवर ने ओटावा ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ ਹੈ, ਜਿੱਥੇ ਉਸਨੇ 27 ਦਸੰਬਰ ਨੂੰ ਓਪੀਪੀ ਕਾਂਸਟੇਬਲ ਦੀ ਗੋਲੀ ਦੇ ਨਾਲ ਹੋਈ ਮੌਤ ਉੱਤੇ ਟਿੱਪਣੀ ਕੀਤੀ ਹੈ ਅਤੇ ਪॉइलीवर ਨੇ ਫੈਡਰਲ ਸਰਕਾਰ ਨੂੰ ਬਿੱਲ C-75 ਰਾਈ ਜ਼ਮਾਨਤ ਦੇ ਪ੍ਰਬੰਧਕਾਂ ਦੇ ਵਿੱਚ ਬਦਲਾਅ ਕਰਨ ਦੀ ਮੰਗ ਕੀਤੀ ਹੈ, ਜਿਸ ਬਿੱਲ ਨੂੰ ਜੂਨ 2019 ਦੇ ਵਿੱਚ ਸ਼ਾਹੀ ਮਨਜ਼ੂਰੀ ਮਿਲੀ ਸੀ। ਪॉइलीवर ਨੇ ਕਾਂਸਟੇਬਲ ਦੀ ਮੌਤ ਉੱਤੇ ਵੀ ਦੁੱਖ ਪ੍ਰਗਟ ਕੀਤਾ ਤੇ ਆਖਿਆ ਕਿ ਕਾਂਸਟੇਬਲ ਦੁਆਰਾ ਕੀਤੇ ਕੰਮ ਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ। ਇਸ ਦੇ ਨਾਲ ਹੀ ਪॉइलीवर ਦੇ ਵੱਲੋਂ 에ਅਰਪੋਰਟਸ ਤੋਂ ਪੈਸੇਂਜਰਸ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਤੇ ਵੀ ਚਰਚਾ ਕੀਤੀ। Conservatives add our voices to all Canadians in offering our condolences to the loved ones and family of Constable Greg Piershala. He was a hero. He put his life on the line, ultimately gave his life for the freedom and the safety of everyone else. We stand shoulder to shoulder with our police officers who risk their lives to protect the Canadian people. And we stand on their side in combating crime to keep our communities safe. The details of the constable's murder are deeply troubling. Of course, this is the 5th police officer murdered since September, and it is part of a 32% increase in violent crime that has happened over the last 7 years, a 92% increase in gang-related murders. In this particular case, the accused was out on bail after having been allegedly committed similar violent offenses, including offenses with firearms and offenses against police officers. He, according to media reports, has previous convictions that are similarly violent. I regularly meet police officers across Canada who tell me that they often have to rearrest the same person in the same day, arresting a violent criminal in the morning and then again in the afternoon after they have been released on bail. These easy catch and release bail policies are found in Justin Trudeau's bill C-75, a bill that makes it much easier to get bail, even in cases of repeat violent offenders and even in cases where the allegations against the newly arrested offender are serious and dangerous to the public. So Conservatives are calling on the Trudeau government to reverse its catch and release bail policy, to allow for prisoners who have been arrested
after a long rap sheet of previous offenses for violent crimes, and we believe that they should stay in jail until their trial is complete and until it can be assured that and if convicted, that they should stay behind bars until such time as it can be assured to all of us that they are no longer a danger to the public. The Trudeau policy on crime has given us a 32% increase in violent crime, 92% increase in gang-related crime. And what has he done? Well, the Prime Minister, in response to all that, has decided to fearmonger against hunters, against rural Canadians, by pledging to ban hunting rifles. There is exactly zero evidence that banning hunting rifles will combat any of these crimes. What we need to do instead is keep the small number of repeat, habitual, violent offenders behind bars, and when they are newly arrested, deny them bail until such time as their trials are completed. In cases ओटावा विखे भारतीय हाई कमिश्नर संजय कुमार वर्मा ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੌਰਾਨ ਕੈਨੇਡੀਅਨ ਪਾਸਪੋਰਟ ਹੋਲਡਰਸ ਦੇ ਲਈ ਈ ਵੀਜ਼ਾ ਦੀ ਬਹਾਲੀ, ਕੌਂਸਲਰ ਸੇਵਾਵਾਂ ਅਤੇ ਭਾਰਤ ਦੇ ਕੈਨੇਡਾ ਨਿਵੇਸ਼ ਅਤੇ ਵਪਾਰ ਸਮੇਤ ਕਈ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ। वर्मा ने जानकारी दी कि कैनेडियन नागरिकों के लिए ई वीज़ा प्रोग्राम इस महीने मुड़ शुरू हो चुका है, जिस दे विच 10 साल की मल्टीपल एंट्री टूरिस्ट वीज़ा स्कीम नूं रिन्यू करन दे लई कोई समा सीमा नहीं है। इस दे नाल ही भारतीय हाई कमिश्नर दे वल्लों कैनेडा दे विच भारतीय विद्यार्थियों दे नाल धोखाधड़ी होण दे मामले उत्ते भी चिंता प्रगट की है। E-tourist visa is from 30 days to up to 5 years. And it is the date number of days start when you arrive in India. The e-business visa is for 1 year, and it gives you multiple entries. For e-conference visa, 30 days, and it gives you single entry. And all these are from the date of arrival in India. Medical visa, 60 days from the date of first arrival in India, and generally they are triple entry visas. But this is the only category in e-visa which is allowed extension in India. All other categories are not allowed extension in India. So they are given for a certain period, and that period will have to be respected. Every day we will be releasing additional slots. So if applicants can check, it will be possible to get a slot closer to the date when they are checking in. The OCI applications also went up quite significantly because of the e-visa suspension. Those who need to visit India and have applied for OCI, they can still go to India on their passports. If the passports have been submitted, they can get their passports back on an application. And they can still visit India on the basis of e-visa, or if they already have an entry visa which is valid, they can do so. So OCI card should not inhibit them from visiting India. OCI card follows a very different processing as against a normal visa, and therefore it is time taken. It is very difficult to give a guarantee on the timeline which it faces. Many of you or your readers or your viewers would have received 10-year paper visa. Why I'm calling it paper visa? Because it's different from the e-visa. And that got suspended during the COVID period. That still remains under suspension. It has not been cancelled. So till the time they remain under suspension, we don't talk about the refund at all. When they are cancelled, again, that cancellation, suspension, revocation, all these are sovereign decisions of the government of India. Will take that call at that point of time. On its possibility of its restoration, we have already seen that the e-visa has been restored. Discussions are on all possibilities. So I'll neither be able to confirm to you nor deny about the possibility of its restoration in future. हैमिल्टन ਦੇ ਇੱਕ ਘਰ ਦੇ ਵਿੱਚ ਲੱਗੀ ਜ਼ਬਰਦਸਤ ਅੱਗ ਦੇ ਕਾਰਨ 2 ਬੱਚਿਆਂ ਸਮੇਤ 4 ਵਿਅਕਤੀਆਂ ਦੀ ਮੌਤ ਹੋ ਗਈ ਹੈ। ਰਾਤ ਨੂੰ 11 ਵਜੇ ਤੋਂ ਤੁਰੰਤ ਬਾਅਦ ਫਾਇਰ ਫਾਈਟਰਸ ਨੂੰ ਟਾਊਨ ਹਾਊਸ ਦੇ ਵਿੱਚ ਸੱਦਿਆ ਗਿਆ। ਉਹਨਾਂ ਦੇ ਵੱਲੋਂ ਫੌਰੀ ਤੌਰ ਉੱਤੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਗਈ।
ਫਾਇਰ ਅਧਿਕਾਰੀਆਂ ਵੱਲੋਂ ਇੱਕ ਬਿਆਨ ਦੇ ਵਿੱਚ ਆਖਿਆ ਗਿਆ ਕਿ ਦੂਜੀ ਮੰਜ਼ਿਲ ਉੱਤੇ ਲੋਕਾਂ ਨੂੰ ਪਹੁੰਚਾਉਣ ਦੇ ਲਈ ਜਾਂਦੇ ਸਮੇਂ ਕ੍ਰਿਊ ਨੂੰ ਭਾਰੀ ਧੂਏ ਦਾ ਤੇਜ਼ ਗਰਮੀ ਦਾ ਸਾਹਮਣਾ ਕਰਨਾ ਪਿਆ। ਸਰਚ ਤੇ ਰੈਸਕਿਊ ਆਪਰੇਸ਼ਨ ਦੌਰਾਨ ਫਾਇਰ ਫਾਈਟਰਸ ਦੇ ਵੱਲੋਂ 4 ਵਿਅਕਤੀਆਂ ਨੂੰ ਦੂਜੀ ਮੰਜ਼ਿਲ ਤੋਂ ਜਲਦੀ ਹੇਠਾਂ ਲਿਜਾਇਆ ਗਿਆ ਤੇ ਫਾਇਰ ਅਧਿਕਾਰੀਆਂ ਨੇ ਦੱਸਿਆ ਕਿ ਹੌਲੀ-ਹੌਲੀ ਅੱਗ ਉੱਤੇ ਕਾਬੂ ਪਾ ਲਿਆ ਗਿਆ ਤੇ ਕਿਸੇ ਹੋਰ ਵਿਅਕਤੀ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਆਈ ਹੈ। ਓਨਟਾਰੀਓ ਫਾਇਰ ਮਾਰਸ਼ਲ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। When first arriving crews came, we had heavy fire coming out of both the front and the back, so it was upgraded to a second alarm at that point, just based on the initial conditions. And then once we were aware that we had rescues that we had to make on the second floor, we then upgraded to a third alarm to bring more crews. As you can imagine, under those conditions, there's many different tasks that have to be performed. And given the number of people that we were searching for, we needed additional resources here to deal with that. Kids were beautiful. Khaleesi and Lambo and Cassie, her mother, and Bill, who was a tenant of a long family. They lived together, and he was just a silly, happy old man. Kids were so intelligent. He's not in hospital. He had a friend over spending a few days apparently. He as well got out and I've seen them personally, and they're both in not going to say good condition, but traumatized condition, but then health-wise they're okay. Right now too, there is no evidence of working smoke alarms in the house. Obviously the rest of the material that's in the house will have to be processed, and that'll actually tell us whether there actually was alarms in there, but at this time there's no evidence of smoke alarms working. Significant amount of fire spread, go through the entire ground floor, migrate up through the stairwell into the second floor and cause quite a bit of damage to the second floor as well. My neighbor next to me, I saw him come running by, and he came in and grabbed his ladder and ran back, and that's when I ran and grabbed my husband just to see what was going on, if we could help. And we could see the flames coming out the front of the house. ਬਰੈਂਪਟਨ ਸ਼ਹਿਰ ਦੇ ਵੱਲੋਂ ਆਪਣੇ ਸਾਲਾਨਾ ਨਾਗਰਿਕ ਪੁਰਸਕਾਰ ਦੇ ਲਈ ਨਾਮਜ਼ਦਗੀਆਂ ਮੰਗੀਆਂ ਜਾ ਰਹੀਆਂ ਨੇ। ਇਹ ਪੁਰਸਕਾਰ ਸਮਾਜ ਅਤੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਯੋਗਦਾਨ ਪਾਉਣ ਵਾਲੇ ਸ਼ਹਿਰ ਨਿਵਾਸੀਆਂ ਨੂੰ ਦਿੱਤਾ ਜਾਂਦਾ ਹੈ। ਬਰੈਂਪਟਨ ਦੇ ਡਿਪਟੀ ਮੇਅਰ ਹਰਕਿਰਤ ਸਿੰਘ ਦਾ ਕਹਿਣਾ ਹੈ ਕਿ ਇਸ ਅਵਾਰਡ ਰਾਹੀਂ ਪੂਰੀ ਦੁਨੀਆ ਨੂੰ ਪਤਾ ਲੱਗ ਜਾਵੇਗਾ ਕਿ ਬਰੈਂਪਟਨ ਨੇ ਹਮੇਸ਼ਾ ਅੱਗੇ ਵਧ ਕੇ ਕਮਿਊਨਿਟੀ ਅਤੇ ਲੋਕਾਂ ਦੀ ਭਲਾਈ ਦਾ ਕੰਮ ਕੀਤਾ ਹੈ। ਮੇਅਰ ਹਰਕਿਰਤ ਸਿੰਘ ਨੂੰ ਉਮੀਦ ਹੈ ਕਿ ਬਰੈਂਪਟਨ ਵਾਸੀਆਂ ਦੇ ਵੱਲੋਂ ਵੱਧ ਚੜ੍ਹ ਕੇ ਇਸ ਅਵਾਰਡ ਦੇ ਲਈ ਹੁਨਰਮੰਦ ਲੋਕਾਂ ਦਾ ਨਾਮ ਪੇਸ਼ ਕੀਤਾ ਜਾਵੇਗਾ। Citizen Award recognize ਕਰਦੇ ਆ ਸਿਟੀ ਆਫ ਬਰੈਂਪਟਨ ਰੈਜ਼ੀਡੈਂਟਸ ਨੂੰ ਜਿਨ੍ਹਾਂ ਨੇ ਕੋਈ ਨਾ ਕੋਈ ਉਹਨਾਂ ਨੂੰ ਕਾਮਯਾਬੀ ਹੋਈ ਆ in certain fields. So ਸਾਡੇ ਕੋਲ sports achievements ਦੇ ਵਿੱਚ awards, volunteers, arts, emergency services. So ਵੱਖਰੇ areas ਦੇ ਵਿੱਚ ਆਪਾਂ ਦੇਖਦੇ ਹੁੰਦੇ ਸਿਟੀ ਆਫ ਬਰੈਂਪਟਨ ਦੇ ਰੈਜ਼ੀਡੈਂਟਸ ਜਿਹੜੇ ਨੇ ਕੋਈ ਨਾ ਕੋਈ accomplishment ਕੀਤੇ ਨੇ, and ਫਿਰ ਆਪਾਂ ਉਹਨਾਂ ਨੂੰ award ਦਿੰਦੇ ਹੁੰਦੇ ਆ, and it's a great event ਸਾਡੇ ਸ਼ਹਿਰ ਦੇ ਵਿੱਚ ਹੁੰਦਾ। It's one of the main marquee events, and ਇੱਕ ਵਧੀਆ ਢੰਗ ਦੇ ਨਾਲ ਪ੍ਰਮੋਸ਼ਨ ਹੋ ਜਾਂਦੀ of good citizenship। ਸਾਡੇ ਕਾਫੀ different criteria ਆ awards ਲਈ। ਉਹਦੇ ਵਿੱਚ sports achievement, arts acclaim, volunteer services ਜਿਨ੍ਹਾਂ ਨੇ ਬਹੁਤ ਜ਼ਿਆਦਾ volunteering ਕੀਤੀ ਆ community ਦੇ ਵਿੱਚ, inspirational award ਜਿਹੜੇ ਉਹ ਲੋਕ ਆ ਜਿਨ੍ਹਾਂ ਨੇ inspire ਕੀਤਾ ਆ। ਸੋ ਇਹ ਜਿਹੜੇ awards ਆ ਵੱਖਰੇ areas ਦੇ ਵਿੱਚ ਜਿਹੜੇ ਆ ਉਹ ਮਿਲਦੇ ਆ, and it's a good amount of awards in different areas ਜਿਹੜੇ ਸਾਡੇ residents ਨੂੰ highlight ਕਰਦੇ ਆ ਜਿਨ੍ਹਾਂ ਨੇ ਕਾਫੀ ਲੰਬੇ ਸਮੇਂ ਤੋਂ ਸੇਵਾ ਕੀਤੀ ਆ। It's great to see ਕਿ ਇਹ ਜਿਹੜੇ awards ਆ ਕਾਫੀ ਚਿਰ ਤੋਂ ਚੱਲ ਰਹੇ ਆ। ਸੋ ਸਾਨੂੰ ਪਤਾ ਆ ਉਹ ਜਿਹੜੇ criteria ਉਹ ਕਿੱਦਾਂ change ਹੋ ਰਿਹਾ ਆ, ਕਿੱਦਾਂ ਸਾਡੀ community ਦੇ ਵਿੱਚ ਜਿਹੜੀ ਉਹਨਾਂ ਦੀ ਸੇਵਾ ਆ ਉਹ ਵੀ ਕਿੱਦਾਂ change ਹੋ ਰਹੀ ਆ from the past to now, and ਉਹ inspiration ਮਿਲਦੀ ਆ ਕਿ ਬਹੁਤ ਲੰਬੇ ਸਮੇਂ ਤੋਂ ਜਿਹੜੇ Bramptonians ਆ they've been doing good work and will continue to do good work as well. ਹਾਂਜੀ, ਜਦ ਫਿਰ ਇਨਾਮ ਮਿਲਿਆ ਸੀਗਾ ਬਹੁਤ ਖੁਸ਼ੀ ਹੋਈ ਸੀ। ਬਿਨਾਂ ਲੱਗਦਾ ਨਹੀਂ ਸੀ ਵੀ ਇਨਾਮ ਏਦਾਂ ਮਿਲੂਗਾ, ਕਿਉਂਕਿ ਬਹੁਤ ਐਪਲੀਕੈਂਟ ਵੀ ਸੀਗੇ ਪੂਰੀ ਬਰੈਂਪਟਨ ਦੀ ਸਿਟੀ ਵਿੱਚੋਂ। ਨਾਲੇ ਬਹੁਤ ਖੁਸ਼ੀ ਹੋਈ, ਮੈਨੂੰ ਬਹੁਤ ਖੁਸ਼ੀ ਹੋਈ, ਮੇਰੇ ਮਾਂ ਤੇ ਦਾਦਾ ਦਾਦੀ ਨੂੰ ਸਾਰੇ ਖੁਸ਼ ਹੋਏ ਵੀ ਜੋ ਮੈਂ ਕੰਮ ਸਕੂਲੇ ਕਰਦੀ ਸੀਗੀ ਉਹਦਾ ਵੀ ਕੋਈ ਮਤਲਬ ਵੀ ਨਿਕਲਿਆ ਵੀ
ਜਿਹੜੀ ਸਿਟੀ ਆਫ ਬ੍ਰੈਂਪਟਨ ਦੇ ਅਫੀਸ਼ੀਅਲ ਸੀਗੇ ਉਹਨਾਂ ਨੇ ਦੇਖਿਆ ਵੀ ਹਾਂ ਜਿਹੜਾ ਮੈਂ ਕੰਮ ਕਰਦੀ ਸੀਗੀ ਵੀ ਉਹ ਸਿਆਣੇ ਲੋਕਾਂ ਤੇ ਜਿਹੜੇ ਹਾਈ ਸਕੂਲ 'ਚ 2026 ਦੇ ਵਿੱਚ ਕੈਨੇਡਾ ਦੇ ਵਿੱਚ ਵਿਕਣ ਵਾਲੀਆਂ ਸਾਰੀ ਪੈਸੇਂਜਰ ਕਾਰਾਂ SUV ਤੇ ਟਰੱਕਾਂ ਦਾ 5ਵਾਂ ਹਿੱਸਾ ਬਿਜਲੀ ਦੇ ਨਾਲ ਚੱਲਣ ਵਾਲਾ ਹੋਵੇਗਾ। ਇਹ ਐਲਾਨ ਐਨਵਾਇਰਨਮੈਂਟ ਮੰਤਰੀ ਸਟੀਵਨ ਗਿਲਬੋਇਟ ਦੇ ਵੱਲੋਂ ਕੀਤਾ ਗਿਆ। 2030 ਤੱਕ 60% ਵਾਹਨ ਇਲੈਕਟ੍ਰੋਨਿਕ ਹੋਵੇਗਾ ਤੇ 2035 ਤੱਕ 100% ਕੈਨੇਡਾ ਦੇ ਵਿੱਚ ਵੇਚੇ ਜਾਣ ਵਾਲੇ ਯਾਤਰੀ ਵਾਹਨਾਂ ਨੂੰ ਇਲੈਕਟ੍ਰਿਕ ਹੋਣ ਦੀ ਲੋੜ ਹੋਵੇਗੀ। ਇਸ ਮੁੱਦੇ ਉੱਤੇ ਆਟੋਮੋਟਿਵ ਸੈਕਟਰ ਮਾਹਿਰ ਦੇ ਰਾਏ ਦੋ ਫਾੜ ਨਜ਼ਰ ਆ ਰਹੀ ਹੈ। 2035 ਦੀ ਆਪਾਂ ਗੱਲ ਕਰਦੇ ਹਾਂ, 2035 ਦੇ ਵਿੱਚ 30 ਦੇ ਵਿੱਚ ਇਹ 65% ਇਲੈਕਟ੍ਰਿਕ ਕਾਰਾਂ ਦੀ ਗੱਲ ਕਰਦੇ ਆ, 2040 ਦੇ ਵਿੱਚ 100% ਜਿਹੜੀਆਂ ਸੇਲ ਹੋਣਗੀਆਂ ਉਹ ਇਲੈਕਟ੍ਰਿਕ ਕਾਰਾਂ ਦੀ ਗੱਲ ਕਰਦੇ ਆ। ਬਟ ਹਜੇ ਪਿਕਚਰ ਦੂਰ ਲੱਗ ਰਹੀ ਆ, ਹਕੀਕਤ ਨਾਲ ਇਸ ਦਾ ਵਾਸਤਾ ਨਹੀਂ। ਇੱਕ ਬਿਆਨ ਹੋ ਸਕਦਾ ਬਟ ਹਕੀਕਤ ਥੋੜ੍ਹੀ ਜਿਹੀ ਦੂਰ ਲੱਗ ਰਹੀ ਹੈ ਇਹਦੇ ਵਿੱਚ। ਰਾਈਟ ਨਾਓ ਲੈਸ ਦੈਨ 5% ਜਿਹੜੀਆਂ ਗੱਡੀਆਂ ਹੈਗੀਆਂ ਨੇ ਉਹ ਇਲੈਕਟ੍ਰਿਕ ਨੇ, ਕਿਹਾ ਹੈਗਾ ਗੌਰਮੈਂਟ ਨੇ। ਬਟ ਰਾਈਟ ਨਾਓ ਜਿਹੜਾ ਸਿਨੈਰੀਓ ਚੱਲ ਰਿਹਾ, ਆਪਾਂ ਕਹੀਏ ਕਿ ਹੁਣ ਇਸ ਟਾਈਮ ਗੈਸ 'ਤੇ ਜਿਹੜੀਆਂ ਚੱਲਣ ਵਾਲੀਆਂ ਗੱਡੀਆਂ ਨੇ ਉਹਨਾਂ ਦੀ ਐਕਚੁਅਲੀ ਕਿ ਵੇਟਿੰਗ 1 ਸਾਲ ਤੋਂ ਜ਼ਿਆਦਾ ਹੈਗੀ ਆ। ਸੋ ਇਸ ਟਾਈਮ ਤਾਂ ਨਹੀਂ ਲੱਗ ਰਿਹਾ ਕਿ ਪੋਸੀਬਲ ਹੈਗਾ, ਕਿਉਂਕਿ 95% ਗੱਡੀਆਂ ਜਿਹੜੀਆਂ ਉਹ ਰੋਡ 'ਤੇ ਨੇ ਜਿਹੜੀਆਂ ਗੈਸ 'ਤੇ ਚੱਲਦੀਆਂ ਨੇ। ਸੋ ਜਦ ਤੱਕ ਇਹਨਾਂ ਦੀ ਵੇਟਿੰਗ ਘੱਟ ਨਹੀਂ ਹੁੰਦੀ, ਜਾਂ ਆਪਾਂ ਨਵੀਂ ਅਸੈਂਬਲੀ ਦੀ ਗੱਲ ਕਰਦੇ ਹਾਂ, ਨਵੇਂ ਪਲਾਂਟ ਲੱਗਣਗੇ, ਨਵੀਂ ਅਸੈਂਬਲੀ ਲੱਗੂਗੀ, ਜਿਹੜਾ ਕੁਝ ਹਜੇ ਹਕੀਕਤ ਦੇ ਵਿੱਚ ਨਹੀਂ ਲੱਗਦਾ। ਕੈਨੇਡਾ ਜਿਹੜੀ ਹੈ ਸਾਰੇ ਇਸ਼ੂ ਨੂੰ ਐਡਰੈਸ ਕਰ ਰਹੀ ਹੈ। ਇਹਦੇ ਵਿੱਚ ਵੀ ਭਾਵੇਂ 5% ਪੂਰੇ ਨੈਸ਼ਨਲ ਲੈਵਲ ਤੇ 5% ਹੈ, ਪਰ ਜੇ BC ਦੇ ਵਿੱਚ ਦੇਖੀਏ ਤਾਂ BC ਦੇ ਵਿੱਚ ਆਲਰੇਡੀ ਜਿਹੜੀਆਂ ਨਵੀਆਂ ਕਾਰਾਂ ਜੋ 15% ਕਾਰਾਂ ਇਲੈਕਟ੍ਰਿਕ ਨੇ, ਤੇ ਕੁਬੈਕ ਦੇ ਵਿੱਚ ਵੀ ਆਲਮੋਸਟ ਉਹ 15% ਦੇ ਕਰੀਬ ਨੇ। ਉਹਦਾ ਕਾਰਨ ਬੜਾ ਸਿੰਪਲ ਹੈ ਕਿ ਜਿਹੜੀ ਫੈਡਰਲ ਗਵਰਨਮੈਂਟ ਹੈ ਉਹ $5 ਦੀ ਰਿਬੇਟ ਦਿੰਦੀ ਹੈ ਜੇ ਤੁਹਾਡੀ ਕਾਰ 55,000 ਤੋਂ ਘੱਟ ਹੋਵੇ, ਤੇ BC ਸਰਕਾਰ ਤੇ ਉਧਰੋਂ ਕੁਬੈਕ ਸਰਕਾਰ ਵੀ ਦਿੰਦੇ ਆ। ਅੰਟੈਰੀਓ ਜਿਹੜਾ ਸਾਡਾ ਸਭ ਤੋਂ ਵੱਡਾ ਪ੍ਰੋਵਿੰਸ ਹੈ, ਉੱਥੇ ਰਿਬੇਟ ਹੁੰਦੀ ਸੀ, ਉਹ ਨਵੀਂ ਸਰਕਾਰ ਨੇ ਕੈਂਸਲ ਕਰਤੀ। ਸੋ ਇਹਨਾਂ ਨੂੰ ਰਿਬੇਟ ਲਿਆਉਣ ਦੀ ਲੋੜ ਹੈ। ਜਿਹੜਾ ਸਟਾਰਮ ਲੰਘ ਕੇ ਗਿਆ ਵੱਡਾ, ਇਹਦੇ ਵਿੱਚ ਟੋਰਾਂਟੋ ਦੇ ਵਿੱਚ ਕੱਟ ਲੱਗੇ ਆ। ਟੋਰਾਂਟੋ ਓਨਟਾਰੀਓ ਜਿਹੜਾ ਹੈਗਾ ਆਲਰੇਡੀ ਸਟੋਰੇਜ ਦੇ ਵਿੱਚ ਚੱਲ ਰਿਹਾ ਪਾਵਰ ਦੇ ਵਿੱਚ, ਕਿਉਂਕਿ ਇੰਨੇ ਗੈਜਟਸ ਹੋ ਚੁੱਕੇ ਆ ਆਪਣੇ ਆਲਰੇਡੀ। ਸੋ ਇਲੈਕਟ੍ਰਿਕ ਕਾਰਾਂ ਦੇ ਲਈ ਬਿਜਲੀ ਕਿੱਥੋਂ ਆਉਣੀ ਆ? ਸੋ ਹਜੇ ਆਪਣੇ ਕੋਲ ਉਹਦੇ ਲਈ ਪਾਵਰ ਦੇ ਲਈ ਵੀ ਆਪਾਂ ਨੂੰ ਪ੍ਰਬੰਧ ਕਰਨੇ ਪੈਣੇ ਆ, ਕਿਉਂਕਿ ਚਾਰਜਰ ਸਟੇਸ਼ਨ ਜਿਹੜੇ ਹੈਗੇ ਆ ਉਹ ਵੀ ਹੈ ਨਹੀਂ ਕਿਤੇ ਵੀ। ਜੇ ਤੁਸੀਂ ਕਹੋਗੇ ਕਿ ਗੈਸ ਸਟੇਸ਼ਨਾਂ ਨੂੰ ਆਪਾਂ ਕਨਵਰਟ ਕਰਾਂਗੇ ਚਾਰਜਰ ਸਟੇਸ਼ਨ ਦੇ ਵਿੱਚ, ਫਿਰ ਉਹਨਾਂ ਲਈ ਵੀ ਪਾਵਰ ਚਾਹੀਦੀ ਹੈ। ਪਾਵਰ ਤਾਂ ਆਪਣੇ ਕੋਲ ਆਲਰੇਡੀ ਹੈ ਨਹੀਂ ਗੀ। ਫੈਡਰਲ ਗਵਰਨਮੈਂਟ ਨੇ ਕੋਈ 3 ਹਫ਼ਤੇ ਪਹਿਲਾਂ ਅਨਾਉਂਸ ਕੀਤਾ ਸੀ ਕੋਈ ਇੱਕ ਨਵੀਂ ਪੂਰੀ ਨੈਸ਼ਨਲ ਗ੍ਰਿਡ ਬਣਾ ਰਹੇ ਆ, ਵੀ ਜਿਵੇਂ ਨਿਊਫਾਊਂਡਲੈਂਡ ਦੇ ਵਿੱਚ ਤੇ ਕੁਬੈਕ ਦੇ ਵਿੱਚ, ਉਧਰੋਂ BC ਦੇ ਵਿੱਚ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ ਪਾਣੀ ਤੋਂ ਬਿਜਲੀ ਬਣਾਉਣ ਦਾ, ਡੈਮ ਬਣਾ ਕੇ। ਪਰ ਉਹਨਾਂ ਨੂੰ ਬਾਕੀ ਜਿੱਥੇ ਲੋੜ ਹੈ, ਜਿਵੇਂ ਸਦਰਨ ਅੰਟੈਰੀਓ 'ਚ ਲੋੜ ਹੈ, ਉੱਥੇ ਪਹੁੰਚਾਉਣ ਲਈ ਗ੍ਰਿਡ ਹੈ ਨਹੀਂ ਹੈ। ਸੋ ਉਹ ਗ੍ਰਿਡ ਉਹਨੂੰ ਫੈਡਰਲ ਗਵਰਨਮੈਂਟ ਕਈ $billion 'ਚ ਲਗਾ ਰਹੀ ਹੈ। ਟੋਰਮ ਦੇ ਵਿੱਚ ਆਪਾਂ ਦੇਖਿਆ ਕਿ ਇਲੈਕਟ੍ਰਿਕ ਕਾਰਾਂ ਈਵਨ ਕਿ ਚਾਰਜ ਵੀ ਨਹੀਂ ਹੋ ਰਹੀਆਂ ਸੀ ਉਸ ਦਿਨ, ਕਿਉਂਕਿ ਇਹੀ ਸਿਗਨਲ ਉਹ ਦੇ ਰਹੀਆਂ ਸੀ ਟੂ ਕੋਲਡ। ਤੇ ਦੂਜੀ ਚੀਜ਼ ਇਹ ਹੈਗੀ ਆ ਕਿ ਇਹਨਾਂ ਦੀ ਜੇ ਆਪਾਂ ਇਲੈਕਟ੍ਰਿਕ ਕਾਰਾਂ ਦੀ ਪਰਫਾਰਮੈਂਸ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਆਮ ਜੇ ਇਲੈਕਟ੍ਰਿਕ ਕਾਰ ਦੀ ਮੰਨ ਲਓ ਆਪਾਂ ਕਿ 500 ਕਿਲੋਮੀਟਰ ਉਹ ਦੱਸ ਰਹੀ ਹੈ ਤੁਹਾਨੂੰ, ਉਹ ਨਾਰਮਲ ਕੰਡੀਸ਼ਨ ਜਾਂ ਪਰਫੈਕਟ ਕੰਡੀਸ਼ਨ ਦੇ ਵਿੱਚ ਹੈ। ਜੇ ਤੁਸੀਂ ਪੈਸੰਜਰ ਵਧਾਉਂਦੇ ਹੋ, ਲੋਡ ਵਧਾਉਂਦੇ ਹੋ, ਜਾਂ ਹਵਾ ਚੱਲਦੀ ਆ, ਜਾਂ ਤੁਹਾਨੂੰ ਵੇਟਿੰਗ ਟਾਈਮ ਮਿਲਦਾ ਹੈਗਾ ਰੋਡ 'ਤੇ, ਤਾਂ ਉਹਨਾਂ ਦੇ ਕਿਲੋਮੀਟਰ ਘਟਦੇ ਜਾਂਦੇ ਆ। ਜੇ ਆਪਾਂ ਕਹੀਏ ਕਿ ਵਿੰਟਰ ਦੇ ਵਿੱਚ ਲਾਈਕ ਜਿਹੜੀ 500 ਵਾਲੀ ਕਿਲੋਮੀਟਰ ਦਾ ਇਹ ਦਾਅਵਾ ਕਰਦੇ ਆ, ਉਹ 300 ਜਾਂ 350 ਹੀ ਰਹਿ ਜਾਂਦੀ। ਗੈਸ ਵਾਲੀਆਂ ਕਾਰਾਂ ਹੈਗੀਆਂ ਨੇ, ਆਪਾਂ ਕੋਈ ਵੀ ਚੇਂਜ ਕਰ ਲੈਂਦੇ ਹਾਂ, ਕੋਈ ਵੀ ਰਿਪੇਅਰੇਬਲ ਹੁੰਦੀਆਂ ਨੇ। ਬਟ ਇਲੈਕਟ੍ਰਿਕ ਕਾਰਾਂ ਦੇ ਵਿੱਚ ਪਾਰਟ ਤੁਹਾਨੂੰ ਰਿਪਲੇਸਮੈਂਟ ਹੀ ਕਰਨੀ ਪਊਗੀ। ਔਰ ਦੂਜੀ ਗੱਲ, ਜਿਹੜੇ ਮਕੈਨਿਕ ਹੈਗੇ ਆ ਉਹਨਾਂ ਲਈ ਇਕਵਿਪਮੈਂਟ ਵੀ ਨਵੇਂ ਲਿਆਉਣੇ ਪੈਣਗੇ, ਅਤੇ ਉਹਨਾਂ ਨੂੰ ਟ੍ਰੇਨ ਵੀ ਉੱਦਾਂ ਹੀ ਕਰਨਾ ਪਊਗਾ, ਜਿਹਦਾ ਹਜੇ ਤੱਕ ਕੋਈ ਪ੍ਰੋਸੈਸ ਸਾਨੂੰ ਨਹੀਂ ਨਜ਼ਰ ਆ ਰਿਹਾ। ਅੱਜ ਦੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦੀ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦੇ ਇਜਾਜ਼ਤ। ਧੰਨਵਾਦ।